ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਦੋਸਤੋ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਾਂ ਉਹਨਾਂ ਦਾ ਜਿਨ੍ਹਾਂ ਨੇ ਕੀ ਹੈ ਸਭ ਤੋਂ ਪਹਿਲਾਂ ਕਮੈਂਟ ਪਾਇਆ ਸੀ ਕਿ ਮੈਂ ਸਹੀ ਗੱਲ ਦੱਸਦਾ ਹਾਂ ਅਤੇ ਕੋਈ ਵੀ ਲਾਈਕ ਸ਼ੇਅਰ ਸਬਸਕ੍ਰਾਈਬ ਈਟੀਸੀ ਜੋ ਦੂਸਰੇ ਚੈਨਲ ਵਾਲੇ ਕਹਿੰਦੇ ਹਨ ਕਿ ਸਾਨੂੰ ਦਿਓ, ਉਹ ਮੈਂ ਨਹੀਂ ਮੰਗਦਾ ਹਾਂ। ਤਾਂ ਦੋਸਤੋ, ਜਿੰਨਾ ਵੀਡੀਓ ਦੇ ਵਿੱਚ ਮੈਂ ਪਿੱਛੇ ਜੇ ਕਿਹਾ ਵੀ ਹੈ ਉਹ ਹੁਣ ਮੈਂ ਬਿਲਕੁਲ ਕਹਿਣਾ ਛੱਡ ਦੇਵਾਂਗਾ, ਕਿਉਂਕਿ ਮੇਰਾ ਏਮ ਇਹ ਹੈ ਕਿ ਸਾਰਿਆਂ ਨੂੰ ਗੌਰਮੈਂਟ ਜੋਬ ਮਿਲੇ, ਨਾ ਕਿ ਇਹ ਏਮ ਹੈ ਕਿ ਮੈਂ ਵਿਊਜ਼ ਕਮਾਉਣੇ ਹਨ। ਦੋਸਤੋ, ਜੋ ਕਿ ਗਲਤ ਕਮੈਂਟ ਕਰਦੇ ਸਨ ਉਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ, ਜਾਂ ਜੋ ਕਰਨਗੇ ਤਾਂ ਉਹ ਵੀ ਧਿਆਨ ਨਾਲ ਸੁਣ ਲਓ ਕਿ ਇਹ ਮੇਰਾ ਕੋਈ ਵੀ ਇੰਟੈਂਸ਼ਨ ਨਹੀਂ ਹੈ ਕਿ ਮੈਂ ਵਿਊਜ਼ ਲੈਣੇ ਹਨ, ਮੈਂ ਜ਼ਿਆਦਾ ਟਾਈਪਿੰਗ ਦੀਆਂ ਵੀਡੀਓਜ਼ ਪਾ ਰਿਹਾ ਵਿਊਜ਼ ਲੈਣ ਦਾ ਮਾਰਾ ਨਹੀਂ। ਦੋਸਤੋ, ਮੈਂ ਵੀਡੀਓ ਪਾਉਣਾ ਹਾਂ ਤਾਂ ਜੋ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ। ਤਾਂ ਇਹ ਤਾਂ ਸੀ ਕਿ ਗੱਲਾਂ ਤੇ ਉਹਨਾਂ ਨੂੰ ਮੈਂ ਕੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਦੋਸਤੋ, ਮਾਣ ਤੁਸੀਂ ਬਖਸ਼ ਰਹੇ ਹੋ ਕਿਉਂਕਿ ਤੁਸੀਂ ਸਬਸਕ੍ਰਾਈਬ ਕਰ ਰਹੇ ਹੋ ਚੈਨਲ ਨੂੰ, ਤੁਹਾਨੂੰ ਵਧੀਆ ਲੱਗ ਰਿਹਾ ਤਾਂ ਹੀ ਕਰ ਰਹੇ ਹੋ, ਕੋਈ ਮੇਰੇ ਕਹਿਣ ਤੇ ਨਹੀਂ ਕਰ ਰਹੇ। ਜੇਕਰ ਗੱਲਾਂ ਤੁਹਾਨੂੰ ਵਧੀਆ ਲੱਗ ਰਹੀਆਂ ਤਾਂ ਕਰ ਰਹੇ ਆ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਟਾਈਪਿੰਗ ਦੀ। ਕੱਲ ਵੀ ਇੱਕ ਮੈਂ ਵੀਡੀਓ ਪਾਈ ਸੀ ਤੇ ਅੱਜ ਮੈਂ ਟਾਈਪਿੰਗ ਦੀ ਫੇਰ, ਕਿਉਂਕਿ ਦੋਸਤੋ ਕਾਫੀ ਗੱਲਾਂ ਹੁੰਦੀਆਂ ਜੋ ਨਹੀਂ ਕਹੀਆਂ ਜਾਂਦੀਆਂ। ਤਾਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਕੀ ਕੀਤਾ, ਪੋਸਟਸ ਨੂੰ ਇਨਕਰੀਜ਼ ਕੀਤਾ। ਡਿਕਰੀਜ਼ ਕਰਕੇ ਇਨਕਰੀਜ਼ ਕਰਨਾ ਬਹੁਤ ਵੱਡੀ ਗੱਲ ਹੈ ਦੋਸਤੋ। ਪਹਿਲਾਂ ਵਾਲੀਆਂ ਸਰਕਾਰਾਂ ਨੇ ਡਿਕਰੀਜ਼ ਹੀ ਕੀਤੀਆਂ ਹਨ ਪੋਸਟਾਂ, ਜਾਂ ਕੀ ਹੈ ਥੋੜ੍ਹੀਆਂ ਪੋਸਟਾਂ ਕੱਢੀਆਂ ਹਨ ਤਾਂ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ। ਬਟ ਇਸ ਸਰਕਾਰ ਨੇ ਕੀ ਹੈ ਬੇਰੁਜ਼ਗਾਰੀ ਘਟਾਉਣ ਦੇ ਲਈ ਕੀ ਹੈ ਕੋਈ ਨਾ ਕੋਈ ਉਪਰਾਲਾ ਤਾਂ ਕੀਤਾ ਹੈ। ਹਾਂਜੀ, ਕਾਫੀ ਜਾਣਿਆਂ ਨੂੰ ਕੀ ਹੈ ਗਲਤ ਲੱਗ ਰਿਹਾ ਹੈ, ਕਾਫੀ ਜਾਣਿਆਂ ਨੂੰ ਸਹੀ ਵੀ ਲੱਗ ਰਿਹਾ ਹੈ। ਤਾਂ ਦੂਸਰੀ ਗੱਲ ਇਹ ਹੈ ਕਿ ਦੋਸਤੋ, ਹੁਣ ਜਿਨ੍ਹਾਂ ਦਾ ਨੰਬਰ ਆਇਆ ਹੈ ਉਹ ਇਹ ਨਾ ਕਹਿਣ ਕਿ ਸਾਡਾ ਨੰਬਰ ਆ ਗਿਆ, ਉਹ ਆਪਦੀ ਟਾਈਪਿੰਗ 'ਤੇ ਫੋਕਸ ਕਰਨ। ਜੇਕਰ ਘੱਟ ਸਪੀਡ ਬਣ ਰਹੀ ਹੈ ਤਾਂ ਜ਼ਿਆਦਾ ਟਾਈਮ ਦੇਣ, ਸਪੀਡ ਨੂੰ ਇਨਕਰੀਜ਼ ਕਰਨਾ। ਮਤਲਬ ਕਿ ਜੇਕਰ ਉਹ ਪਹਿਲਾਂ 4 ਘੰਟੇ ਜਾਂ 6 ਘੰਟੇ ਲਗਾ ਰਹੇ ਸਨ ਤਾਂ ਹੁਣ ਕੀ ਆ 8 ਘੰਟੇ 10 ਘੰਟੇ ਕਰ ਦੇਣ, ਕਿਉਂਕਿ ਜੋਬ ਦਾ ਮਸਲਾ ਹੈ ਦੋਸਤੋ ਇਹ। ਕਿਉਂਕਿ ਕੰਪੀਟੀਸ਼ਨ ਹੀ ਬਹੁਤ ਜ਼ਿਆਦਾ ਹੈ, ਜਿਸ ਤਰ੍ਹਾਂ ਕਿ ਮੈਂ ਥੰਬਨੇਲ ਤੇ ਵੀ ਲਿਖਿਆ ਹੋਇਆ ਹੈ ਇੰਨਾ ਜ਼ਿਆਦਾ ਕੰਪੀਟੀਸ਼ਨ। ਤਾਂ ਕੰਪੀਟੀਸ਼ਨ ਦੋਸਤੋ ਬਹੁਤ ਜ਼ਿਆਦਾ ਹੈ, ਬੇਰੁਜ਼ਗਾਰੀ ਬਹੁਤ ਹੀ ਜ਼ਿਆਦਾ ਹੈ। ਤਾਂ ਜੋ ਪਹਿਲਾਂ ਪੇਪਰ ਹੋਏ ਹਨ ਜਿਨ੍ਹਾਂ ਦਾ ਉੱਥੇ ਨੰਬਰ ਆਇਆ ਹੈ, ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਉਹਨਾਂ ਨੇ ਤਾਂ ਉੱਧਰ ਹੀ ਜਾਣਾ ਹੈ, ਇੱਧਰ ਤਾਂ ਵੈਸੇ ਹੀ ਆਉਣਗੇ ਕਿ ਟਾਈਪਿੰਗ ਦੇ ਵਿੱਚ ਅਸੀਂ ਟਾਈਪਿੰਗ ਕਲੀਅਰ ਕਰੀਏ, ਬਟ ਉਹਨਾਂ ਨੇ ਜੁਆਇਨ ਨਹੀਂ ਕਰਨਾ। ਤਾਂ ਦੋਸਤੋ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਜਰਨਲ ਕੈਟਾਗਰੀ ਵਾਲੇ ਮੈਂ ਕੱਲ੍ਹ ਵੀ ਦੱਸਿਆ ਸੀ ਕਿ 55 ਪਲੱਸ ਜਿਨ੍ਹਾਂ ਦੇ ਨੰਬਰ ਹਨ ਉਹ ਕੀ ਆ ਸੇਫ ਹਨ। ਮਤਲਬ ਕੀ ਆ ਲਿਸਟਾਂ ਹਜੇ 2 ਹੋਰ ਪੈਣਗੀਆਂ। ਜਿਨ੍ਹਾਂ ਦਾ ਐਤਕੀ ਨੰਬਰ ਨਹੀਂ ਆਇਆ ਤਾਂ ਮੈਂ ਕੁਐਰੀਜ਼ ਦੇਖ ਰਿਹਾ ਸੀ, ਕਈਆਂ ਦੇ ਕੀ ਹੈ 0.25 0.50 ਤੇ ਰਹਿ ਗਏ ਵਿਚਾਰੇ, ਤੇ ਕਈ 1 ਨੰਬਰ ਤੇ ਰਹਿ ਗਏ ਜਾਂ ਕਈ ਕਾਫੀ ਨੰਬਰਾਂ ਤੇ ਰਹੇ ਹਨ। ਤਾਂ ਜੇਕਰ ਉਹਨਾਂ ਦੇ 55 ਪਲੱਸ ਨੰਬਰ ਹਨ ਤਾਂ ਆਪਦੀ ਕੰਟੀਨਿਊ ਰੱਖੋ, ਟਾਈਪਿੰਗ ਨਾ ਛੱਡੋ ਦੋਸਤੋ। ਮੈਂ ਵਾਰ-ਵਾਰ ਇਹੀ ਕਹਿ ਰਿਹਾ ਹਾਂ, ਇਹ ਨਾ ਹੋਵੇ ਕਿ ਟਾਈਮ ਤੇ ਆ ਕੇ ਤੁਸੀਂ ਟਾਈਪਿੰਗ ਕਰੋ ਤੇ ਟਾਈਪਿੰਗ ਦੀ ਸਪੀਡ ਬਿਲਕੁਲ ਨਹੀਂ ਬਣਨੀ। ਜੇਕਰ ਤੁਹਾਡੀ ਪਹਿਲਾਂ ਸਪੀਡ ਹੈ, ਜੇਕਰ ਤੁਸੀਂ ਉਸ ਨੂੰ ਹਫ਼ਤਾ ਛੱਡ ਦਿੰਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸਪੀਡ ਘੱਟ ਜਾਂਦੀ ਹੈ। ਤਾਂ ਬਿਲਕੁਲ ਵੀ ਚਿੰਤਾ ਨਾ ਕਰੋ। ਵਾਰ-ਵਾਰ ਇਹੀ ਪੁੱਛਣਾ ਬਣਦਾ ਵੀ ਹੈ, ਪੈਨਿਕ ਹੀ ਇੰਨੇ ਜ਼ਿਆਦਾ ਹੋਏ ਪਏ ਹਨ ਕਿ ਉਹਨਾਂ ਦਾ ਨੰਬਰ ਨਹੀਂ ਆਇਆ ਤਾਂ ਅਗਲੀ ਲਿਸਟ ਦੇ ਵਿੱਚ ਨੰਬਰ ਆ ਸਕਦਾ ਹੈ। ਉਹ ਕਦੋਂ ਪਵੇਗੀ ਦੋਸਤੋ, ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਹਾਂ ਕਿ ਜਦੋਂ ਟਾਈਪਿੰਗ ਟੈਸਟ ਇਹ ਪਹਿਲੀ 29/4 ਤੱਕ ਵਾਲਾ ਕੀ ਹੈ ਖ਼ਤਮ ਹੋ ਗਿਆ, ਉਸ ਤੋਂ ਬਾਅਦ 10-15 ਦਿਨਾਂ ਦੇ ਵਿੱਚ ਕੀ ਹੈ ਉਹਨਾਂ ਨੇ ਫੇਰ ਲਿਸਟ ਪਾ ਦੇਣੀ ਹੈ। ਹਾਂਜੀ, ਉਹਨਾਂ ਦੀ ਸਿਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਅਸੀਂ ਵੇਟਿੰਗ ਲਿਸਟ ਮੰਨਦੇ ਹਾਂ, ਉਸ 'ਤੇ ਟਾਈਮ ਲੱਗ ਸਕਦਾ ਹੈ। ਬਟ ਕੀ ਹੈ ਇੱਕ ਵਾਰੀ ਨੰਬਰ ਤਾਂ ਆਵੇਗਾ ਨਾ ਸਾਰਿਆਂ ਦਾ। ਤਾਂ ਬਿਲਕੁਲ ਵੀ ਤੁਸੀਂ ਚਿੰਤਾ ਨਾ ਕਰੋ, ਨੰਬਰ ਸਾਰਿਆਂ ਦਾ ਆਵੇਗਾ। ਬਸ ਤੁਸੀਂ ਕੀ ਆ ਆਪਦੀ ਟਾਈਪਿੰਗ ਦੀ ਤਿਆਰੀ ਰੱਖੋ, ਜਿਸ ਤਰ੍ਹਾਂ ਕਿ ਮੈਂ ਲਿਖਿਆ ਵੀ ਹੈ ਟਾਈਪਿੰਗ ਦੀ ਰੱਖੋ ਤਿਆਰੀ, ਫੇਰ ਆਵੇਗੀ 40-50 ਪਲੱਸ ਵਾਲਿਆਂ ਦੀ ਵਾਰੀ। ਤਾਂ ਦੋਸਤੋ, ਇਹ ਜੋ ਲਾਈਨਾਂ ਹੁੰਦੀਆਂ ਹਨ ਨਾ ਇਹ ਬਿਲਕੁਲ ਸਹੀ ਗੱਲ ਕਹਿੰਦੀਆਂ ਹਨ, ਕੋਈ ਫਾਲਤੂ ਲਾਈਨਾਂ ਨਹੀਂ ਹੁੰਦੀਆਂ। ਤਾਂ ਦੋਸਤੋ, ਪਹਿਲਾਂ ਗੱਲ ਤਾਂ ਪੋਸਟਾਂ ਵਧਾ ਦਿੱਤੀਆਂ, ਅਸੀਂ ਥੈਂਕ ਯੂ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਅਤੇ ਦੂਸਰੀ ਗੱਲ ਇਹ ਹੈ ਕਿ ਕੱਟ ਆਫ ਬਹੁਤ ਥੱਲੇ ਜਾਣ ਵਾਲੀ ਹੈ, ਕੋਈ ਇੰਨੀ ਨਹੀਂ ਰਹਿਣੀ। ਇਹ ਤਾਂ ਟੌਪਰ ਹਨ, ਟੌਪਰ ਸਟੂਡੈਂਟ ਮੀਨਸ ਕਿ ਇਹ ਕਾਮਨ ਸਟੂਡੈਂਟ ਹਨ, ਹੋਰ ਪੋਸਟਾਂ 'ਚ ਵੀ ਚਲੇ ਜਾਣਗੇ। ਤਾਂ ਤੁਸੀਂ ਬਿਲਕੁਲ ਵੀ ਇਹ ਟੈਨਸ਼ਨ ਨਾ ਲਵੋ ਕਿ ਸਾਡਾ ਨੰਬਰ ਨਹੀਂ ਆਉਣਾ, ਸਾਰਿਆਂ ਦਾ ਨੰਬਰ ਆਵੇਗਾ। ਮੈਂ ਵਾਰ-ਵਾਰ ਕਹਿ ਰਿਹਾ 40 ਪਲੱਸ ਨੰਬਰ ਜੋ ਆਵੇਗਾ SC BC ਕੈਟਾਗਰੀ ਦਾ ਆਵੇਗਾ ਹੀ ਆਵੇਗਾ, ਜਰਨਲ ਵਾਲਿਆਂ ਦਾ 55 ਪਲੱਸ ਆਵੇਗਾ। ਤਾਂ ਦੋਸਤੋ ਇਹ ਸੀ ਵੀਡੀਓ ਤੁਹਾਨੂੰ ਦੱਸਣ ਦੇ ਲਈ। ਤਾਂ ਦੋਸਤੋ ਇੱਕ ਦੂਜੀ ਗੱਲ ਮੈਂ ਕਹਿ ਦਿੰਦਾ, ਜਿਨ੍ਹਾਂ ਦਾ ਨੰਬਰ ਆਇਆ ਹੈ ਉਹ ਬਿਲਕੁਲ ਵੀ ਨਾ ਘਬਰਾਉਣ। ਜੇਕਰ ਸਪੀਡ ਘੱਟ ਹੈ ਉਹਨਾਂ ਦੀ ਤਾਂ ਉਹ ਕੀ ਹੈ ਵਧਾ ਸਕਦੇ ਹਨ ਥੋੜ੍ਹੇ ਦਿਨਾਂ ਵਿੱਚ। ਬਸ ਕੀ ਹੈ ਆਪਦਾ ਇੰਟਰਸਟ ਬਣਾਈ ਰੱਖਣ ਤੇ ਇਹ ਕਹਿਣ ਕਿ ਅਸੀਂ ਗੌਰਮੈਂਟ ਜੋਬ ਪ੍ਰਾਪਤ ਕਰਨੀ ਹੈ, ਹੋਰ ਕਿਸੇ ਪਾਸੇ ਨਹੀਂ ਜਾਣਾ, ਅਸੀਂ ਇੱਕੋ ਪੋਸਟ ਲੈਣੀ ਹੈ। ਹਾਂਜੀ, ਜੇਕਰ ਉਹਨਾਂ ਦੇ ਹੁਣ 3-3 ਪੇਪਰ ਕਰੈਕ ਹੋਏ ਹਨ ਤੇ ਉਹ ਕਹਿ ਰਹੇ ਨਾ ਅਸੀਂ ਤਾਂ ਲੱਗਣਾ ਹੀ ਪਟਵਾਰੀ ਹੈ, ਅਸੀਂ ਟਾਈਪਿੰਗ ਤੋਂ ਕੀ ਕਰਾਉਣਾ ਹੈ, ਤਾਂ ਉਹਨਾਂ ਦੀ ਤਾਂ ਦੋਸਤੋ ਮੈਂ ਅੱਜ ਲਿਖ ਦਿੰਦਾ ਟਾਈਪਿੰਗ ਬਿਲਕੁਲ ਨਹੀਂ ਬਣਨੀ। ਜੇਕਰ ਹੋਵੇਗੀ ਵੀ ਤਾਂ ਉੱਥੇ ਜਾ ਕੇ ਮਿਸਟੇਕ ਕਰਕੇ ਆਉਣਗੇ ਤਾਂ ਉਹ ਡਿਸਕੁਆਲੀਫਾਈ ਹੋ ਜਾਣਗੇ। ਮਤਲਬ ਇਹ ਹੈ ਕਹਿਣ ਦਾ ਕਿ ਤੁਸੀਂ ਆਪਦੀ ਟਾਈਪਿੰਗ ਨੂੰ ਕੰਟੀਨਿਊ ਤਾਂ ਰੱਖਣਾ ਹੈ ਤੇ ਨਾਲ ਦੇ ਨਾਲ ਕਿ ਇੰਟਰਸਟ ਵੀ ਬਣਾ ਕੇ ਰੱਖਣਾ ਹੈ। ਜੇਕਰ ਕਿਸੇ ਦੀ 18-20 ਸਪੀਡ ਹੈ ਨਾ ਤਾਂ ਉਹਨਾਂ ਦੀ ਵੀ 30-32 ਸਪੀਡ ਬਣ ਸਕਦੀ ਹੈ, ਜੇਕਰ ਉਹ ਸੱਚੇ ਮਨੋਂ ਕੀ ਆ ਟਾਈਪਿੰਗ ਕਰੇਗਾ। ਜੇਕਰ ਉੱਤੋਂ ਹੀ ਟਾਈਪਿੰਗ ਕਰੇਗਾ, ਮੈਂ ਪਹਿਲਾਂ ਵੀ ਕਿਹਾ ਸੀ ਜੋਬ ਲਈ ਟਾਈਪਿੰਗ ਕਰੋਗੇ ਤਾਂ ਸਪੀਡ ਨਹੀਂ ਬਣਨੀ। ਜੇਕਰ ਤੁਸੀਂ ਇਹ ਸੋਚ ਕੇ ਕਰੋਗੇ ਕਿ ਮੈਂ ਲਾਈਫ ਲੌਂਗ ਲਈ ਟਾਈਪਿੰਗ ਕਰ ਰਿਹਾ ਹਾਂ ਤਾਂ ਤੁਹਾਡੀ ਸਪੀਡ ਕੀ ਹੈ ਬਣ ਜਾਵੇਗੀ। ਤਾਂ ਥੈਂਕਸ ਫॉर ਵਾਚਿੰਗ ਮਾਈ ਦਿਸ ਵੀਡੀਓ। ਸਤਿ ਸ਼੍ਰੀ ਅਕਾਲ ਜੀ।